ਦ ਹਰਪ੍ਰੀਤ ਸਿੰਘ ਸ਼ੋਅ ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਕਰਦਾ ਹਾਂ ਹਾਰਦਿਕ ਸਵਾਗਤ। ਅੱਜ ਦੇ ਸੈਗਮੈਂਟ ਵਿੱਚ ਅਸੀਂ ਮੁਲਾਕਾਤ ਕਰਾਵਾਂਗੇ ਤੁਹਾਡੀ ਹਰਜਿੰਦਰ ਸਿੰਘ ਅਟਵਾਲ ਨਾਲ, ਜਿਹੜੇ ਕਿ ਪਹਿਲੇ ਪੰਜਾਬੀ ਹੋਏ ਜਿਨ੍ਹਾਂ ਨੇ ਕਿ ਅਮੇਜ਼ਿੰਗ ਰੇਸ ਕੈਨੇਡਾ ਵਿੱਚ ਜਾ ਕੇ ਪਾਰਟਿਸਿਪੇਟ ਕੀਤਾ। ਉਹਨਾਂ ਦੇ ਨਾਲ ਉਹਨਾਂ ਦੇ ਸਿਸਟਰ ਸੁਖੀ ਵੀ ਸ਼ਾਮਿਲ ਸਨ। ਇਸ ਤੋਂ ਇਲਾਵਾ ਹਾਲ ਹੀ ਵਿੱਚ ਇਹਨਾਂ ਨੂੰ ਮਿਸਟਰ ਵਰਲਡ ਕੈਨੇਡਾ ਦਾ ਖਿਤਾਬ ਵੀ ਦਿੱਤਾ ਗਿਆ। ਆਓ ਸੁਣਦੇ ਹਾਂ ਉਹਨਾਂ ਦੇ ਕੀ ਖਿਆਲ ਹਨ ਤੇ ਕਿਸ ਤਰ੍ਹਾਂ ਦੇ ਉਹਨਾਂ ਦੇ ਐਕਸਪੀਰੀਐਂਸਿਸ ਰਹੇ। ਤੁਸੀਂ ਪਹਿਲੇ ਪੰਜਾਬੀ ਹੈਗੇ ਜਿਹੜੇ ਕਿ ਅਮੇਜ਼ਿੰਗ ਰੇਸ ਕੈਨੇਡਾ ਵਿੱਚ ਪਹੁੰਚੇ। ਹਾਂਜੀ। ਸੋ ਇਹਦੇ ਬਾਰੇ ਥੋੜਾ ਜਿਹਾ ਦੱਸੋ ਕਿ ਹਾਊ ਡਿਡ ਇਟ ਆਲ ਸਟਾਰਟ। ਸੋ ਅਮੇਜ਼ਿੰਗ ਰੇਸ ਜਦੋਂ ਮੈਂ ਨਿੱਕਾ ਸੀ ਮੈਂ ਸ਼ੋਅ ਦੇਖਦਾ ਹੁੰਦਾ ਸੀ। ਸੁਖਦੀਪ ਨੇ ਜਦੋਂ ਅਸੀਂ ਦੇਖਦੇ ਸੀ, ਮੇਰੀ ਸਿਸਟਰ ਸੁਖੀ, ਸ਼ੀ ਵਾਸ ਲਾਈਕ ਹਰਜਿੰਦਰ ਆ ਸ਼ੋਅ ਦੇਖ, ਅਸੀਂ ਇੱਕ ਦਿਨ ਆ ਸ਼ੋਅ ਤੇ ਹੋਣੇ ਆ। ਮੇਰੀ ਪੰਜਾਬੀ ਥੋੜੀ ਜਿਹੀ ਟੁੱਟੀ ਆ। ਸੋ ਅਸੀਂ ਦੇਖਦੇ ਅਸੀਂ ਦੋਨੇ ਜਿੱਦਾਂ ਐਕਸਾਈਟਿਡ ਹੋ ਗਏ ਸੀ। ਉਹਦਾ ਕੈਨੇਡਾ ਦੇ ਵਿੱਚ ਨਹੀਂ ਸ਼ੋਅ ਹੁੰਦਾ ਸੀ, ਅਮਰੀਕਾ ਦੇ ਵਿੱਚ ਸੀ ਬਸ। ਫਿਰ 12 ਸਾਲ ਬਾਅਦ ਇੱਥੇ ਆਇਆ। ਸੋ ਜਦੋਂ ਪਹਿਲਾ ਸੀਜ਼ਨ ਇੱਥੇ ਆਏ ਸੀ, ਅਸੀਂ ਹਜੇ ਮਲੇਸ਼ੀਆ ਦੇ ਵਿੱਚ ਸੀ, ਜੰਗਲ ਦੇ ਵਿੱਚ। ਸੋ ਉਸ ਟਾਈਮ ਸਾਡੇ ਕੋਲ ਅਪਲਾਈ ਨਹੀਂ ਕਰ ਹੋਇਆ। ਅੱਜ ਹੀ ਲਾਸਟ ਸੀਜ਼ਨ ਸੀ, ਅਸੀਂ ਉੱਥੇ ਆਏ ਸੀ ਕ੍ਰਿਸਮਸ ਲਈ ਜਿੱਦਾਂ ਫੈਮਿਲੀ ਨੂੰ ਦੇਖਣ। ਐਂਡ ਮਗਰਲਾ ਦਿਨ ਸੀ, 2 ਘੰਟੇ ਰਹਿੰਦੇ ਸੀ ਐਪਲੀਕੇਸ਼ਨ ਵਿੱਚ ਭੇਜਣ ਲਈ। ਐਂਡ ਅਸੀਂ ਛੇਤੀ ਦਿਨ ਹੀ ਅਸੀਂ ਵੀਡੀਓ ਬਣਾਤੀ। ਅਸੀਂ ਇੱਦਾਂ ਸੀ ਹਾਈ ਮੈਂ ਹਰਜਿੰਦਰ ਆ, ਉਹ ਕਹਿੰਦੇ ਹਾਈ ਮੈਂ ਸੁਖੀ, ਅਸੀਂ ਬ੍ਰਦਰ ਸਿਸਟਰ ਆ, ਅਸੀਂ ਆ ਕੀਤਾ ਟੁਗੇਦਰ। ਅਸੀਂ ਭੇਜਤੀ ਵੀਡੀਓ ਐਂਡ ਇੱਕ ਦਿਨ ਦੇ ਚ ਉਹਨਾਂ ਨੇ ਸਾਨੂੰ ਵਾਪਸ ਫੋਨ ਕਰਤਾ। ਫਿਰ ਅਸੀਂ ਵੈਂਕੂਵਰ ਨੂੰ ਆਏ, ਫਿਰ ਇੰਟਰਵਿਊ ਕੀਤੇ। ਫਿਰ ਅਸੀਂ ਕਿਸ ਨੂੰ ਨਹੀਂ ਦੱਸ ਸਕਦੇ ਸੀ, ਜਿੱਦਾਂ ਮਾਂ ਪਿਓ ਵੀ ਕਿਸ ਨੂੰ ਨਹੀਂ, ਸੀਕ੍ਰੇਸੀ ਸੀ, ਕੰਮ ਨੂੰ ਵੀ ਨਹੀਂ ਦੱਸ ਸਕਦੇ ਸੀ। no one could know। ਫਿਰ 3 ਮਹੀਨਿਆਂ ਲਈ ਅਸੀਂ ਤਿਆਰ ਹੋਣ ਲੱਗ ਪਏ। ਫਿਰ ਜਦੋਂ ਰੇਸ ਸ਼ੁਰੂ ਹੋਈ, it was amazing। So originally ਕਿੱਥੇ ਤੁਸੀਂ ਰਹਿੰਦੇ ਕਿੱਥੇ ਗਏ? Originally ਮੇਰੇ ਮਾਪਿਓ ਇੰਡੀਆ ਤੋਂ ਆਏ ਸੀ, ਜਿੱਦਾਂ ਫਗਵਾੜਾ ਲਾਗੇ ਰਹਿੰਦੇ ਸੀ। ਉਹ ਪਹਿਲਾਂ ਇੱਥੇ BC ਨੂੰ ਇਮੀਗ੍ਰੇਟ ਹੋਏ ਸੀ, ਟੈਰਸ ਬ੍ਰਿਟਿਸ਼ ਕੋਲੰਬੀਆ। ਤੁਸੀਂ ਜਾਣਦੇ ਟੈਰਸ? ਹਾਂਜੀ ਟੈਰਸ ਦੇ ਬਾਰੇ ਪਤਾ। ਟੈਰਸ ਨੂੰ ਆਏ, ਫਿਰ ਉੱਥੇ ਉੱਥੇ ਅਸੀਂ ਸਾਰੇ 4 ਨਿਆਣੇ ਬੋਰਨ ਸੀ। ਉੱਥੇ ਅਸੀਂ ਸਕੂਲੇ ਗਏ, ਫਿਰ ਉੱਥੇ ਅਸੀਂ ਸਾਰਾ ਕੁਝ ਕੀਤਾ। ਸੋ ਜਦੋਂ ਤੁਸੀਂ ਅਪਲਾਈ ਕੀਤਾ ਉਸ ਤੋਂ ਕਿੰਨੀ ਦੇਰ ਬਾਅਦ ਤੁਹਾਨੂੰ ਦੱਸਦਾ ਸੀ ਕਿ ਯੂ ਆਰ ਸਿਲੈਕਟਡ ਐਂਡ ਕੀ ਕ੍ਰਾਈਟੇਰੀਆ ਕੀ ਸੀ ਸਿਲੈਕਸ਼ਨ? Most people sometimes ਲੱਗਦਾ 2-3 ਮਹੀਨੇ, ਸਾਨੂੰ ਸੈਕਿੰਡ ਦਿਨ ਦੱਸਦਾ। ਐਂਡ ਫਿਰ ਅਸੀਂ ਅਪਲਾਈ ਕੀਤਾ ਸੀ December 26 ਮਗਰਲਾ ਦਿਨ। ਐਂਡ ਸਾਡਾ ਅਸੀਂ ਵੈਂਕੂਵਰ ਨੂੰ ਆਏ ਸੀ ਸਾਰਿਆਂ ਨੂੰ ਮਿਲਣ January 1 ਨੂੰ, ਨਿਊ ਈਅਰਸ ਦਿਨ। ਸੋ ਬਹੁਤ ਕੁਇਕ ਸੀ ਸਾਡੇ ਲਈ। 2014? ਹਾਂਜੀ। ਸੋ ਇਹ ਜਿਹੜਾ ਅਮੇਜ਼ਿੰਗ ਰੇਸ ਦਾ ਕਨਸੈਪਟ ਹੈਗਾ, what is it all about? ਸੋ ਕਨਸੈਪਟ ਆ 11 ਟੀਮਾਂ ਆ, 2 ਲੋਕਾਂ ਦੇ। ਸੋ ਤੁਸੀਂ ਜਾ ਸਕਦੇ ਆਪਣੇ ਜਿੱਦਾਂ ਬ੍ਰਦਰ ਨਾਲ, ਭਰਾ ਨਾਲ, ਸਿਸਟਰ ਨਾਲ, or your mother or your dad, ਉਹ ਰਿਲੇਸ਼ਨਸ਼ਿਪ ਦੇਖਣਾ ਮੰਗਦੇ। ਫਿਰ ਤੁਸੀਂ ਕੰਪੀਟ ਕਰਨਾ ਦੂਏ ਟੀਮਾਂ ਨਾਲ, ਦਿਖਾਉਣ ਲਈ ਤੁਹਾਡੀ ਰਿਲੇਸ਼ਨਸ਼ਿਪ ਸਾਰਿਆਂ ਤੋਂ ਜ਼ਿਆਦਾ ਜਿੱਦਾਂ ਸਟਰੋਂਗੈਸਟ ਆ। ਐਂਡ ਮੇਨ ਥਿੰਗ ਆ, ਪਹਿਲਾਂ ਤੁਸੀਂ ਪਹੁੰਚਣਾ, ਤੁਹਾਨੂੰ ਪਤਾ ਨਹੀਂ ਹੁੰਦਾ ਕਿੱਧਰ ਜਾਣਾ। ਸੋ ਅਸੀਂ ਸਾਰੇ ਪਹੁੰਚੇ ਸੀ ਕੋਲੰਬੀਆ ਆਈਸਫੀਲਡ, ਕੈਲਗਰੀ ਲਾਗੇ। ਉੱਥੇ ਜਿੱਦਾਂ ਗਲੇਸ਼ੀਅਰ ਸੀ, ਸਾਨੂੰ ਪਤਾ ਵੀ ਨਹੀਂ ਸੀ ਅਸੀਂ ਕਿੱਧਰ ਅਸੀਂ ਖੜੇ ਆ, ਕਿਸੇ ਨੂੰ ਦੱਸਦੇ ਨਹੀਂ ਅਸੀਂ ਕੈਲਗਰੀ ਆ। ਉੱਥੇ ਪਹੁੰਚ ਕੇ ਫਿਰ ਹੋਸਟ ਆਉਂਦਾ, ਜੌਨ ਹੈ ਉਹਦਾ ਨਾਂ, ਕਹਿੰਦਾ ਹੈਲੋ ਵੈਲਕਮ ਟੂ ਦੀ ਅਮੇਜ਼ਿੰਗ ਰੇਸ। ਅੱਜ ਤੁਹਾਡੀ ਰੇਸ ਸ਼ੁਰੂ ਹੋਣੀ, ਪਤਾ ਨਹੀਂ ਤੁਸੀਂ ਕਿੱਧਰ ਜਾਣਾ, ਜੇ ਚਾਈਨਾ ਨੂੰ ਜਾਣਾ, ਜੇ ਜਾਪਾਨ, ਜਿੱਥੇ ਵੀ ਉਹਨਾਂ ਨੇ ਭੇਜਿਆ ਜਾਣਾ ਪੈਣਾ। ਉਹਦਾ ਜੇ ਤੁਸੀਂ ਜਿੱਤੇ, ਕਹਿੰਦਾ 2 ਟਰੱਕ ਮਿਲੂਗੇ, Chevrolet Silverado, ਗੈਸ, ਪੈਟਰੋਲ, ਲਾਈਫ ਲਈ, ਸਾਰੀ ਜ਼ਿੰਦਗੀ ਲਈ ਲਾਈਫ। ਸੋ ਜਦੋਂ ਆ ਸੁਣਿਆ ਅਸੀਂ ਸਾਰੇ ਜਿੱਦਾਂ ਸਾਰੇ ਜਿੱਦਾਂ ਕ੍ਰੇਜ਼ੀ ਹੋ ਗਏ, 11 ਲੋਕ, ਰਾਈਟ। 1 ਸਾਲ ਲਈ ਫਲਾਈਟ ਆ ਐਂਡ $500,000 ਕੈਸ਼। ਐਂਡ ਫਿਰ ਕਨਸੈਪਟ ਆ ਪਤਾ ਨਹੀਂ ਹੁੰਦਾ ਕਿੱਧਰ ਜਾਣਾ। ਸੋ ਉਹਨੇ ਕਿਹਾ ਰੈਡੀ ਸੈਟ ਗੋ, ਕਹਿੰਦਾ ਪਹਿਲਾ ਕਲੂ ਤੁਹਾਡਾ ਉੱਥੇ ਪਿਆ। ਸੋ ਛੇਤੀ ਦਿਨ ਉੱਥੇ ਦੌੜਨਾ। ਐਂਡ ਇਹ ਐਨਵਲਪ ਹੁੰਦੇ ਆਹ ਜਿਹੜੀ ਇੱਥੇ ਪਈ, ਉਹ ਛੇਤੀ ਦਿਨ ਖੋਲਣੀ। ਉੱਥੇ ਕੁਛ ਵੀ ਲਿਖਿਆ ਹੋ ਸਕਦਾ। ਸੋ ਖੋਲ ਕੇ ਕਹਿੰਦੇ ਟੈਨ ਬੂਡਾ ਲੱਭੋ, ਬੂਡਾ। ਫਿਰ ਤੁਸੀਂ ਸੋਚਣਾ ਉਹ ਕਿੱਧਰ ਆ, ਉਹ ਚਾਈਨਾ ਦੇ ਵਿੱਚ ਆ, ਅਸੀਂ ਖੜੇ ਕੈਨੇਡਾ ਦੇ ਵਿੱਚ। ਫਿਰ ਅਸੀਂ ਛੇਤੀ ਦਿਨ ਕਾਰ ਦੇ ਵਿੱਚ ਟੱਪ ਕੇ 에어ਪੋਰਟ ਨੂੰ ਜਾਣਾ, ਫਲਾਈਟ ਲੈ ਕੇ ਉੱਥੇ ਪਹੁੰਚਣਾ। ਉੱਥੇ ਪਹੁੰਚ ਕੇ ਕਹਿਣਾ ਉਹ ਕਿੱਧਰ ਹੈ, ਬੂਡਾ ਕਿੱਧਰ, ਬੂਡਾ। ਦੌੜ ਕੇ ਲੱਭ ਕੇ ਉੱਥੇ ਬਾਕਸ ਹੁੰਦਾ, ਉੱਥੇ ਇੱਕ ਹੋਰ ਐਨਵਲਪ ਹੁੰਦੀ, ਉਹ ਖੋਲ ਕੇ ਲਿਖਿਆ ਹੁੰਦਾ ਨੈਕਸਟ ਕਲੂ। ਜਿਹੜੀ ਮਗਰਲੀ ਟੀਮ ਪਹੁੰਚਦੀ ਫਿਨਿਸ਼ ਲਾਈਨ ਨੂੰ, ਉਹ ਐਲੀਮੀਨੇਟ ਹੋ ਜਾਂਦੇ। ਫਿਰ ਐਵਰੀ ਡੇ ਕੋਈ ਐਲੀਮੀਨੇਟ ਹੁੰਦਾ। ਅਸੀਂ 36 ਦਿਨ ਅਸੀਂ ਚਲੇ ਗਏ, ਉਸ ਦਿਨ ਅਸੀਂ ਐਲੀਮੀਨੇਟ ਹੋ ਗਏ। ਐਂਡ 37th ਡੇ ਅਸੀਂ ਫਿਨਾਲੀ।
ਸੋ ਅਸੀਂ ਇੱਕ ਦਿਨ ਪਹਿਲਾਂ ਅਸੀਂ ਆਊਟ ਹੋ ਗਏ ਬਹੁਤ ਸੈਡ ਸੀ ਬਟ whatever ਰਾਈਟ yeah ਸੋ ਅਗੇਨ ਤੁਸੀਂ ਸਿਸਟਰ ਨਾਲ ਸੋਚਿਆ ਉੱਥੇ ਜਾਣ ਦਾ ਹਾਂਜੀ ਕੋਈ ਫਰੈਂਡਸ ਡਿਡਨਟ ਯੂ ਥਿੰਕ ਇਟਸ ਗੋਇੰ ਟੂ ਬੀ ਟਫ ਮੁਸ਼ਕਿਲ ਹੋਏਗਾ ਤੇ ਮੇਰੀ ਸਿਸਟਰ ਕੀ ਕੈਰੀ ਔਨ ਕਰ ਸਕੇਗੀ honestly ਉਹ ਇੰਨੀ ਸਟਰੋਂਗ ਆ ਜਿੱਦਾਂ ਲੱਗਦੀ ਜਿੱਦਾਂ ਨਿੱਕੀ ਜੀ ਜਿੱਦਾਂ very girly girl ਕੁੜੀ ਉਹਦਾ ਉਹ ਸਭ ਤੋਂ ਲਾਈਕ ਮੇਰੀ ਇਨਸਪੀਰੇਸ਼ਨ ਆ ਇੰਨੀ ਸਮਾਰਟ ਆ ਸ਼ੀ ਇਜ਼ ਯੰਗਰ ਟੂ ਯੂ ਮੇਰੇ ਤੋਂ older ਆ ਅੱਛਾ ਸੋ ਉਹਨੇ ਮੇਰੇ ਤੋਂ BSc ਵੀ ਕੀਤੀ ਸੀ ਕੈਂਸਰ ਕਲੀਨਿਕ ਦੇ ਵਿੱਚ ਕੰਮ ਕਰਦੀ ਸੀ ਸੋ ਮੈਨੂੰ ਪਤਾ ਸੀ ਸਮਾਰਟ ਵੀ ਸੀ ਉਹਦਾ ਫਿਰ ਕਿਕ ਬਾਕਸਿੰਗ ਵੀ ਕਰਦੀ ਆ CrossFit weight lifting ਸੋ ਸਾਰਾ ਜਿੱਦਾਂ balanced ਸੀ ਰਾਈਟ ਸੋ ਮੈਂ ਸੋਚਿਆ ਜੇ ਕਿਸੇ ਨੇ ਵੀ ਕਰਨ ਜਿੱਦਾਂ ਜੇ ਮੈਂ ਕਿਸੇ ਨੂੰ ਵੀ ਪਿਕ ਕਰਨਾ ਮੇਰੇ ਪਾਰਟਨਰ ਹੋਣ ਲਈ ਉਹੀ ਹੋਣੀ ਸੀ ਸੋ ਕਿਸੇ ਨਾਲ ਗੱਲ ਕਰ ਸਕਦੀ ਅਮੇਜ਼ਿੰਗ ਰੇਸ ਵਿੱਚ ਜਾਣਾ ਸਿਲੈਕਸ਼ਨ ਹੋ ਗਈ ਉਸ ਤੋਂ ਬਾਅਦ ਇਹ ਜਿਹੜਾ 36 ਦਿਨ ਤੁਸੀਂ ਕੰਮ ਕਰਦੇ ਰਹੇ ਇਹਦੇ ਮੁਤਲਕ ਦੱਸੋ ਕਿ ਕੋਈ ਐਸਾ ਚੈਲੰਜਿੰਗ ਟਾਈਮ ਵੀ ਹੋਏ ਜਿੱਥੇ ਕਿ ਹੋਇਆ ਹੋਵੇ ਕਿ ਲੈਟਸ ਲੀਵ ਇਟ ਇਜ਼ ਨਾਟ ਬਿਯੋਂਡ ਅਸ ਔਰ ਅਗੇਨ ਉਹਦੇ ਨਾਲ ਹੀ ਕੋਈ ਇਨਸਪੀਰੇਸ਼ਨ ਵੀ ਮਿਲਦੀ ਹੋਏ ਉਹਦੇ ਬਾਰੇ ਦੱਸੋ ਬਹੁਤ ਚੈਲੰਜਿੰਗ ਸੀ ਐਵਰੀ ਡੇ ਜਿੱਦਾਂ ਤੁਸੀਂ ਬਬਲ ਦੇ ਵਿੱਚ ਆ ਤੁਸੀਂ ਪਹੁੰਚਣਾ ਲੈਂਗੁਏਜ ਨਹੀਂ ਪਤਾ ਹੁੰਦੀ ਜਦੋਂ ਚਾਈਨਾ ਦੇ ਵਿੱਚ ਚਾਈਨੀਜ਼ ਬੋਲਦੇ ਫਰਾਂਸ ਦੇ ਵਿੱਚ ਫ੍ਰੈਂਚ ਬੋਲਦੇ ਫਿਰ ਜੇ ਰੋਂਗ ਟਰਨ ਲੱਗੇ ਫਿਰ ਤੁਸੀਂ ਸੋਚਣ ਲੱਗ ਪਿਆ ਹਾਏ ਅਸੀਂ ਹਾਰ ਗਏ ਇਦਾਂ ਦੇ ਜਿਹੜੇ ਥਾਟਸ ਹੁੰਦੇ ਤੁਸੀਂ ਜਿੱਦਾਂ ਸੋਚ ਨਹੀਂ ਸਕਦੇ ਕਿ ਜੇ ਤੁਸੀਂ ਇਦਾਂ ਸੋਚਣ ਲੱਗ ਪਏ ਫਿਰ ਸਾਰਾ ਕੁਝ ਲੂਜ਼ ਹੋ ਜਾਣਾ ਸੋ ਜਦੋਂ ਇਦਾਂ ਹੁੰਦਾ ਸੀ ਜਿਹੜੇ ਨਿੱਕੇ ਨਿੱਕੇ ਵਿਕਟਰੀ ਹੁੰਦੇ ਸੀ ਜਿੱਦਾਂ ਜੇ ਅਸੀਂ ਐਕਸਲੈਂਟ ਕੀਤਾ ਅਸੀਂ ਉਹਦੇ ਤੇ ਫੋਕਸ ਕਰਨ ਲੱਗ ਪੈਂਦੇ ਸੀ ਓਕੇ ਨੋ ਡੋਨਟ ਵਰੀ ਸੁਖੀ it's all good reset because the second you start accepting that loss it's game over so it's basically a mind game eventually everyone's gonna face failure right ਸਾਰੇ ਇੱਕ point ਸਾਡੀ ਜ਼ਿੰਦਗੀ ਦੇ failure ਤਾਂ ਹੋਣਾ ਹੈ right or that you have to decide how you're gonna move forward some ਲੋਕ ਰੋਣ ਲੱਗ ਪੈਂਦੇ some ਲੋਕ ਜਿੱਦਾਂ ਹੈਂਡਲ ਨਹੀਂ ਕਰ ਸਕਦੇ ਪ੍ਰੈਸ਼ਰ ਐਂਡ ਕਹਿਣ ਲੱਗ ਪੈਂਦੇ ਮੈਂ ਨਹੀਂ ਆ ਕਰ ਸਕਦੇ ਫਾਈਟ ਕਰਨ ਲੱਗ ਪੈਂਦੇ ਫਿਰ ਬੁਰਾ ਵੀ ਲੱਗਦਾ ਟੀਵੀ ਦੇ ਕਿਸ ਕੈਮਰਾ ਉੱਤੇ ਹੁੰਦੇ ਆ ਕੈਮਰਾ ਬਾਰੇ ਤੁਸੀਂ ਸੋਚਦੇ ਨਹੀਂ ਹੁੰਦਾ ਇੱਥੇ ਤਾਂ ਮੂਵੀ ਲੱਗੇ ਹੁੰਦਾ ਇੱਥੇ 24 ਆਵਰ ਐਂਡ ਜਿੱਦਾਂ ਜੋ ਵੀ ਇਮੋਸ਼ਨ ਨਿਕਲ ਜਾਂਦਾ but you have to be very strong it's a mental game ਐਂਡ ਇਹਦੇ ਵਿੱਚ ਭੈਣ ਭਰਾ ਹੋਣ ਦੇ ਨਾਤੇ ਉਹ ਵੀ ਪੰਜਾਬੀ ਇੱਕ ਦੂਸਰੇ ਨਾਲ ਜਦੋਂ ਬਲੇਮ ਗੇਮ ਇਹ ਵੀ ਹੁੰਦਾ ਰਿਹਾ ਕਿ ਤੇਰੀ ਗਲਤੀ ਹੈ ਤੇ ਮੇਰੀ ਗਲਤੀ ਆਈ ਨੋ ਅਸੀਂ ਤਾਂ ਰੇਸ ਦੇ ਵਿੱਚ ਜਾਣ ਤੋਂ ਪਹਿਲਾਂ ਅਸੀਂ ਡਿਸਾਈਡ ਕੀਤਾ ਜੋ ਵੀ ਹੋਇਆ ਅਸੀਂ ਟੀਮ ਆ ਰਾਈਟ ਸੋ ਜੇ ਮੈਂ ਗਲਤੀ ਬਣਾਈ ਮੈਂ ਹੀ ਨਹੀਂ ਜਿੱਦਾਂ ਅਸੀਂ ਇਕੱਠੇ ਅਸੀਂ ਗਲਤੀ ਬਣਾਈ even if it's my fault we decided because ਜੇ ਅਸੀਂ blame game ਕਰਨ ਲੱਗ ਪਏ that's just ridiculous ਇੱਕ ਦਿਨ ਬਹੁਤ ਵੱਡੀ ਫਾਈਟ ਹੋਈ ਸਾਡੀ ਅਸੀਂ ਸੁਖਦੀਪ ਰੋਣ ਲੱਗ ਪਈ ਸੀ ਹਾਂਗਕਾਂਗ ਦੇ ਮਕਾਓ ਦੇ ਵਿੱਚ ਫਿਰ ਮੈਂ ਸੌਰੀ ਬੋਲਣ ਲੱਗ ਪਿਆ ਮੈਂ ਕਿਹਾ no I'm sorry ਸੁਖੀ no ਉਹਦਾ difficult ਹੁੰਦਾ ਕਿ ਇੰਨਾ ਪ੍ਰੈਸ਼ਰ ਆ and ਜੇ ਮੈਂ ਤੁਹਾਨੂੰ ਬੋਲਤਾ ਤੇਰੀ ਫਾਲਟ ਆ ਫਿਰ ਤੁਸੀਂ upset ਤਾਂ ਹੋਣੇ ਆ right because ਤੁਸੀਂ ਸੋਚਣਾ ਹੈ ਮੇਰੀ ਤਾਂ ਫਾਲਟ ਸੀ but mostly you have to lift the person up you have to build them up So, what was the most important time in all these 36 days? The most important time ਜਦੋਂ ਉਹ ਬ੍ਰੇਕ ਹੁੰਦੀ ਸੀ ਜਦੋਂ ਇੱਕ ਜਿੱਦਾਂ ਜਿਹੜੀ ਪਹਿਲੀ ਲੱਤ ਸੀ ਰੇਸ ਦੀ ਅਸੀਂ ਇੱਥੇ ਸ਼ੁਰੂ ਹੋਏ ਸੀ ਜਿੱਦਾਂ ਕੈਲਗਰੀ ਫਿਰ ਅਸੀਂ ਪਹੁੰਚੇ ਵੈਂਕੂਵਰ ਨੂੰ ਟਫੀਨੋ ਜਾ ਕੇ ਫਿਰ ਅਸੀਂ ਗਏ ਸੀ ਹਾਂਗਕਾਂਗ ਨੂੰ ਜਦੋਂ ਅਸੀਂ ਉੱਥੇ ਪਹੁੰਚੇ ਫਿਰ ਇੱਕ ਬ੍ਰੇਕ ਹੁੰਦੀ ਆ 12 ਘੰਟੇ ਸਮਟਾਈਮਸ 36 ਘੰਟਿਆਂ ਦੀ ਉਹ ਹੋਟਲ ਰੂਮ ਦੇ ਵਿੱਚ ਬਹੁਤ ਇੰਪੋਰਟੈਂਟ ਹੁੰਦਾ ਸੀ ਰੀਸੈਟ ਹੋਣ ਲਈ ਐਂਡ ਅਸੀਂ ਬਹੁਤ ਬਲੀਵ ਕਰਦੇ ਗॉड ਦੇ ਵਿੱਚ ਸੋ ਉਸ ਜਿੱਦਾਂ 12 ਘੰਟੇ 30 ਘੰਟੇ ਦੇ ਵਿੱਚ ਅਸੀਂ ਪਾਠ ਵੀ ਬਹੁਤ ਕਰਦੇ ਸੀ ਅਸੀਂ ਕਿਹਾ ਗॉड ਜਿੱਦਾਂ ਜੇ ਅਸੀਂ ਇੱਥੇ ਹੋਣਾ ਚਾਹੀਦਾ ਫਿਰ ਸਾਨੂੰ ਇੱਥੇ ਰੱਖ ਲਓ ਜੇ ਸਾਡਾ ਐਲੀਮੀਨੇਸ਼ਨ ਵੀ ਹੋਣਾ ਫਿਰ ਉਹ ਵੀ ਅਸੀਂ ਐਕਸੈਪਟ ਕਰ ਲਓ ਅਸੀਂ ਜਿੱਦਾਂ ਉਹ ਗਰਾਊਂਡਿੰਗ ਪੀਰੀਅਡ ਬਹੁਤ ਇੰਪੋਰਟੈਂਟ ਸੀ ਰੈਸਟ ਹੋਣ ਲਈ refill up before we started. Okay. Yeah. ਕੀ ਤੁਸੀਂ ਕਿਸੇ ਵੀ ਕਿਸਮ ਦੀ ਦਰਦ ਤੋਂ ਪਰੇਸ਼ਾਨ ਰਹਿੰਦੇ ਹੋ? ਹੁਣ ਫਿਕਰ ਦੀ ਲੋੜ ਨਹੀਂ ਕਿਉਂਕਿ ਸਿਰਫ 90 ਸਕਿੰਟਾਂ ਵਿੱਚ ਤੁਸੀਂ ਦਰਦ ਤੋਂ ਰਾਹਤ ਪਾ ਸਕਦੇ ਹੋ। ਮਾਰਕਸ ਫਾਰਮੇਸੀ ਦੇ ਐਲਨ ਗਲਾਸਰ ਜੋ CKNW ਤੇ ਸ਼ਨੀਵਾਰ 6 ਵਜੇ ਸਿਹਤ ਸੰਬੰਧੀ ਪ੍ਰੋਗਰਾਮ ਕਰਦੇ ਹਨ ਨੂੰ ਆ ਕੇ ਮਿਲੋ ਤੇ ਆਪ ਪੁੱਛੋ ਕਿਵੇਂ ਦਰਦ ਖਤਮ ਹੋ ਸਕਦੀ ਹੈ। ਇਸ ਐਡ ਦਾ ਹਵਾਲਾ ਦਿਓ ਤੇ ਮੁਫਤ ਕੰਸਲਟੇਸ਼ਨ ਲਓ। ਯੂਨਿਟ 101 8035 120 ਸਟਰੀਟ ਡੈਲਟਾ ਕਾਲ 604 596 1774। ਜਿਹੜਾ ਤੁਹਾਡਾ ਬਾਕੀ ਟੀਮਸ ਹੈਗੀਆਂ ਸੀ ਯੂ ਆਰ ਆਲਵੇਜ਼ ਵਾਂਟਿੰਗ ਟੂ ਬੀਟ देम ਉਹਦੇ ਮਤਲਬ ਥੋੜਾ ਦੱਸੋ ਕਿ ਕਈ ਵਾਰੀ
ਇੱਕ ਦੂਸਰੇ ਨਾਲ ਉਹ ਜਿਹੜਾ ਮਾਹੌਲ ਸੀ ਕਿਹੋ ਜਿਹਾ ਸੀ, ਉਹਦੇ ਚੋਂ ਕਿਸ ਤਰ੍ਹਾਂ ਤੁਸੀਂ ਬਾਹਰ ਨਿਕਲਦੇ ਸੀ? ਉਹ I mean ਬਹੁਤ ਕੰਪੀਟੀਸ਼ਨ ਸੀ। I mean ਪਤਾ ਨਹੀਂ ਹੁੰਦਾ ਸੀ ਉਹ ਕੀ ਸੋਚਦੇ ਸੀ, ਕਿਹੜੇ ਟੀਮਾਂ ਕਿਹੜੇ ਨਾਲ ਗੱਲ ਕਰਦੇ ਸੀ, ਜੇ ਅਲਾਈਅੰਸ ਬਣਾਉਂਦੇ ਸੀ ਜਾਂ ਨਹੀਂ। ਉਹਦਾ ਮੋਸਟ ਆਫ ਦ ਟਾਈਮ ਸਾਨੂੰ ਅਸੀਂ ਆਪਣੀ ਰੇਸ ਕੀਤੀ, ਰਾਈਟ। ਜੇ ਕੋਈ ਸਾਨੂੰ ਪੁੱਛਦਾ ਸੀ ਕੁਛ ਕਰਨ ਲਈ ਔਰ ਇੱਦਾਂ ਅਸੀਂ ਕੋਸ਼ਿਸ਼ ਕਰਦੇ ਸੀ, ਜਿੱਦਾਂ ਜੇ ਅਸੀਂ ਦਿਲੋਂ ਤਾਂ ਨਾਈਸ ਆ, ਉਹਦਾ ਫਿਰ ਅਸੀਂ ਸੋਚ ਰੇਸ ਆ 500,000 ਜ਼ਿੰਦਗੀ ਲਈ ਗੈਸ, ਉਹਦਾ ਦਿਲੋਂ ਦੇ ਵਿੱਚ ਅਸੀਂ ਦੱਸਣਾ ਮੰਗਦੇ, ਉਹਦਾ ਕੰਪੀਟੀਸ਼ਨ ਕਰਕੇ ਦੱਸ ਨਹੀਂ ਸਕਦੇ। ਜੇ ਇੱਕ ਚੀਜ਼ ਵੀ ਦੱਸਤੀ ਪਤਾ ਨਹੀਂ ਹੁੰਦਾ ਜੇ ਮੋੜੇ ਅਸੀਂ ਸਟਕ ਹੋ ਜਾਣਾ ਨਹੀਂ। ਸੋ ਹਾਰਡ ਸੀ ਬਹੁਤ। ਉਹਦਾ ਬਹੁਤ ਜਿੱਦਾਂ ਐਥਲੈਟਿਕ ਸੀ, ਓਲੰਪੀਅਨ ਕੁੜੀਆਂ ਸੀ ਉੱਥੇ ਜਿਹੜੇ ਆ ਗੋਲਡ ਮੈਡਲ ਹਾਕੀ ਮੈਚ ਦੇ, ਉਹ ਬਹੁਤ ਤਕੜੇ ਸੀ। ਇੱਕ ਦਿਨ ਜਿੱਦਾਂ ਮੈਂ ਦੌੜਦਾ ਸੀ ਐਂਡ ਉਹਨੇ ਮੇਰੇ ਮੋਢਾ ਮਾਰ ਕੇ ਦੌੜੀ ਗਈ, I was like whoa ਜਿੱਦਾਂ ਤਕੜੇ ਹੈ ਕੁੜੀਆਂ ਉਦੋਂ। ਐਂਡ ਉਹਦਾ ਸਾਰੇ ਟੀਮਾਂ ਬਹੁਤ ਤਕੜੇ ਸੀ। ਕੋਈ ਨਾ ਕੋਈ ਇਵੈਂਟ ਚੂਜ਼ ਕਰਨਾ ਪੈਂਦਾ ਜਦੋਂ ਤੁਹਾਡੇ ਉੱਤੇ ਗੱਲ ਆਉਂਦੀ ਹੈਗੀ, ਤਾਂ ਉਸ ਸਮੇਂ ਕੌਣ ਡਿਸੀਜਨ ਲੈਂਦਾ ਸੀ, ਤੁਸੀਂ ਜਾਂ ਸੁਖੀ? we both trust each other. ਰੇਸ ਦੇ ਵਿੱਚ ਮੈਂ ਜ਼ਿਆਦਾ ਇਨੀਸ਼ੀਏਟਿਵ ਲਿਆ ਮੇਰੇ ਖਿਆਲ। ਉਹਦਾ ਜਿੱਦਾਂ ਬਹੁਤ ਇੰਪੋਰਟੈਂਟ ਗੱਲ ਸੀ, ਮੈਂ ਉਹਨੂੰ ਵੀ ਕਹਿੰਦਾ ਹੁੰਦਾ ਸੀ like do you think this is right? Like I think that we should do this. We really trusted each other. ਜੇ ਉਹਨੇ ਕਿਹਾ ਹਰਜਿੰਦਰ ਮੈਂ 100% ਪੱਕਾ like ਆਹ ਕਰਨਾ ਚਾਹੀਦਾ, we listened to each other. But sometimes I knew for a fact that I could do this, and I'd be like, Suki, just trust me, let's do this, let's go. And it'd be like, okay, you're sure? And yeah. So were you expecting कि तुम 36 days continue करोगे? It was such a blessing. I mean, ਅਸੀਂ ਤਾਂ ਜਦੋਂ ਅਸੀਂ ਸ਼ੁਰੂ ਹੋਏ ਅਸੀਂ ਤਾਂ ਜਿੱਤਣਾ ਮੰਗਦੇ ਸੀ, right? But it was just amazing. Any day eliminate ਹੋ ਸਕਦੇ ਸੀ। So ਇੱਕ ਦਿਨ ਹਾਂਗਕਾਂਗ ਦੇ ਸਾਨੂੰ maple syrup ਲੱਭਣੀ ਪਈ ਚਾਈਨੀਜ਼ wet market ਦੇ ਵਿੱਚ, Canadian maple syrup। ਉਹ ਲੱਭੀ ਨਹੀਂ, ਅਸੀਂ ਲੱਭੀ ਗਏ, ਘੰਟੇ 2 ਘੰਟੇ 3 ਘੰਟੇ, ਨਿੱਕੀ ਜੀ ਬੋਤਲ ਲੱਭਣੀ ਸੀ ਜਿੱਦਾਂ ਵੱਡਾ ਪਲਾਜ਼ਾ ਦੇ ਵਿੱਚ, ਸਾਰੇ ਚਾਈਨੀਜ਼ ਬੋਲਦੇ, ਕੁਝ ਨਹੀਂ ਪਤਾ ਲੱਗਦਾ ਸੀ। ਉਸ ਦਿਨ ਅਸੀਂ ਸੋਚੇ ਹਾਏ ਅਸੀਂ ਤਾਂ ਸਾਡੀ ਤਾਂ ਗੱਲ ਇੱਥੇ ਮੁੱਕ ਗਈ ਹੈ। But it was such a blessing. Yeah, going all the way to the end. We really appreciate. What did you learn, if I may ask you, from all this 36 days? I learned personally, you can get so much done in one single day. I mean, ਰੇਸ ਦੇ ਵਿੱਚ ਪਹਿਲਾਂ ਉੱਥੇ ਜਾਣਾ, ਆਹ ਕਰਨਾ, ਉਹ ਖਾਣਾ, ਫਿਰ ਆਹ ਮੈਥ ਦੀ ਸਵਾਲ ਕਰਨੀ। ਅਸੀਂ ਜਿੰਨਾ the amount of things that we fit in one day was incredible. And then in our day-to-day lives, we feel like we have no time for anything, right? And then I learned that just time blocking, ਜੇ ਅਸੀਂ ਜਿੱਦਾਂ properly day manage ਕੀਤਾ, ਇੰਨਾ ਕੁਛ ਅਸੀਂ achieve ਕਰ ਸਕਦੇ life ਵਿੱਚ। And also ਅਸੀਂ ਤਾਂ ਜਦੋਂ ਅਸੀਂ ਉੱਠਦੇ ਅਸੀਂ ਇੱਦਾਂ ਜਿੱਦਾਂ appreciate ਨਹੀਂ ਕਰਦੇ life, you know? ਰੇਸ ਦੇ ਵਿੱਚ ਇੱਦਾਂ ਸੀ ਜਿੱਦਾਂ ਜ਼ਿੰਦਗੀ like ਇੰਨੀ fun ਸੀ, ਕੁਛ ਵੀ ਕਰ ਸਕਦੇ ਸੀ। ਜਦੋਂ ਮੈਂ ਵਾਪਸ ਆਇਆ ਮੈਂ ਇੱਦਾਂ ਨਹੀਂ ਰਹਿਣਾ ਮੰਗਦਾ ਸੀ ਜਿੱਦਾਂ normal life anymore। ਮੈਂ ਕਿਹਾ ਇੱਕ ਵਾਰੀ ਤਾਂ ਮੈਂ ਜਿੱਦਾਂ ਟੇਸਟ ਕਰ ਲਿਆ like how amazing life could be, why would I stop now, right? So I learned that life has so much more to offer, and I mean even in our normal day-to-day lives we really need to embrace that, right? Okay. And after this ਇਹ ਜਦੋਂ ਖਤਮ ਹੋਈ ਫਿਰ ਤੁਸੀਂ ਵਾਪਸ ਆਏ ਤੇ ਕਿਉਂਕਿ ਤੁਸੀਂ ਇਕੱਲੇ ਪੰਜਾਬੀ ਜਿਹੜੇ ਇੱਥੇ ਤੱਕ ਪਹੁੰਚੇ, what kind of support did you get? ਫਿਰ ਸਾਰੇ ਪੰਜਾਬੀ, ਸਾਰੇ ਕੈਨੇਡਾ ਦੇ ਪੰਜਾਬੀ ਅਡਾਪਟ ਹੋ ਗਏ, ਜਿੱਦਾਂ ਵਿਨਿਪੈਗ ਤੋਂ, ਟੋਰਾਂਟੋ ਤੋਂ, BC, ਸਾਰੇ ਜਿੱਦਾਂ ਕੰਪਿਊਟਰ ਤੇ ਇੰਡੀਆ ਤੋਂ ਵੀ ਸਾਰੇ ਪੰਜਾਬੀ ਸਾਨੂੰ ਫੈਨਸ ਬਣ ਗਏ ਸੀ, ਪੰਜਾਬ ਤੋਂ ਬਹੁਤ ਸੀ। That was really fun. So now you have a big following? ਪੰਜਾਬੀ ਵੀ ਵੱਡੀ following ਆ, and ਜਿੱਦਾਂ exciting ਹੈ because ਅਸੀਂ ਟੈਰਰਿਸ ਦੇ ਵਿੱਚ ਬੋਰਡ ਸੀ, ਅਸੀਂ maybe 10-15 ਜਿੱਦਾਂ ਨਿਆਣੇ ਆ ਪੰਜਾਬੀ, maybe 100-200 ਪੰਜਾਬੀ ਫੈਮਿਲੀ ਹੋਣੇ ਆ। ਉਹਦਾ ਐਕਸਾਈਟਿੰਗ ਸੀ ਬਿਕਾਜ਼ ਹੁਣ ਇੰਨੀ ਵੱਡੀ ਸਾਡੀ ਪੰਜਾਬੀ ਫੈਮਿਲੀ ਹੋ ਗਈ, ਰਾਈਟ? ਕੰਟੈਸਟ ਤੁਸੀਂ ਦੁਬਾਰਾ ਵੀ ਜਾ ਸਕਦੇ ਹੋ ਇਸ ਦੇ ਵਿੱਚ? ਹੁਣ ਹੁਣ ਇੱਕ ਹੋਰ ਸੀਜ਼ਨ ਹੁਣੀ ਸ਼ੁਰੂ ਹੋਈ, ਜਦੋਂ ਉਹ ਮੁੱਕੀ ਫਿਰ ਪ੍ਰੋਡਿਊਸਰਸ ਪਿਕ ਕਰ ਸਕਦੇ ਜਿਹੜੇ ਬੈਸਟ, ਜਿਹੜੇ ਉਹ ਮੰਗਦੇ ਪਹਿਲੀ ਸੀਜ਼ਨ ਤੋਂ 2, ਸੈਕੰਡ ਸੀਜ਼ਨ ਤੋਂ 2, ਫਿਰ ਆਲ ਸਟਾਰ ਸੀਜ਼ਨ ਕਰੋਗੇ। ਸੋ ਜਿੱਦਾਂ ਅਮੇਜ਼ਿੰਗ ਰੇਸ ਆਲ ਸਟਾਰਸ ਕੈਨੇਡਾ। ਓਕੇ, ਇਸ ਤੋਂ ਬਾਅਦ ਫਿਰ ਤੁਸੀਂ ਹੁਣ ਮਿਸਟਰ ਵਰਲਡ ਕੈਨੇਡਾ ਜਿਹੜਾ ਹੈਗਾ ਉਹ ਇਹਦਾ ਮਿਲਿਆ ਹੈਗਾ, ਖਿਤਾਬ ਮਿਲਿਆ ਹੈਗਾ। ਸੋ ਨਾਓ ਯੂ ਆਰ ਔਨ ਦੈਟ ਪ੍ਰੋਗਰੈਸ ਪੈਥ। ਫਿਊਚਰ ਪਲਾਨਸ ਕੀ ਹੈਗੇ ਨੇ? Well, future plans, ਜਦੋਂ ਮੈਂ ਇੰਡੀਆ ਦੇ ਵਿੱਚ ਰਹਿੰਦਾ ਹੁੰਦਾ ਸੀ ਉੱਥੇ ਮੈਂ ਬਿਜ਼ਨਸ ਲਈ ਗਿਆ ਸੀ। ਉਹਦਾ ਮੈਂ ਫਿਲਮੀ ਬੰਦਾ ਨਹੀਂ ਸੀ ਬਹੁਤ, ਜਿੱਦਾਂ ਮੈਂ maybe ਕੁਛ ਹੋਤਾ ਹੈ ਦੇਖਿਆ ਸੀ, or maybe like few main films। ਉੱਥੇ ਜਾ ਕੇ ਮੈਂ
I fell in love with it. I was like, Bollywood, like, Right. ਜਿੱਦਾਂ ਇੰਨੀ poverty ਹੈ ਇੰਡੀਆ ਦੇ ਵਿੱਚ ਉਹਦਾ ਆਹ industry ਲੋਕਾਂ ਨੂੰ hope ਦਿੰਦਾ. It's only like 20-30 rupees for a Right. movie there, right? But people are so happy when they go. It lifts their day up and they feel so good and like they can do anything in life. And for मैं भी सोचने लगा it'd be good to be a part of this industry. Right. Why not? मैं सोचा नहीं मैं इत्थे वापस आके acting करने लग पना, right? इत्थे आके मैं इतना भी नहीं सोचा सी मैं amazing race ते होना. आप नहीं सोचा सी मैं आ करना. Normally ਜਦੋਂ ਮੈਂ ਕੁਝ ਕਰਦਾ ਵਿੱਚ ਜਦੋਂ gut feeling ਹੁੰਦੀ ਹੈ, right? ਜਦੋਂ ਮੈਂ ਸਕੂਲੇ ਗਿਆ ਸੀ ਉਹ ਵੀ ਸੀ ਜਿੱਦਾਂ ਮੈਂ BSc ਜਦੋਂ ਕੀਤੀ ਮੇਰੇ ਵਿੱਚੋਂ ਕਿਸ ਨੇ ਕਿ like feeling ਸੀ ਆਹ ਕਰਨਾ ਚਾਹੀਦਾ. ਜਦੋਂ ਮੈਂ business ਸ਼ੁਰੂ ਕੀਤਾ ਉਹ ਵੀ ਸੀ ਵਿੱਚੋਂ ਮੈਂ ਕਿਹਾ ਇੰਡੀਆ ਨੂੰ ਜਾਣਾ ਚਾਹੀਦਾ business ਸ਼ੁਰੂ ਕਰਨ. ਫਿਰ ਇਹ ਸੀ now with this ਮੈਂ ਸੋਚਿਆ ਜੇ ਮੈਂ Bollywood ਦੇ ਜਾਣਾ ਵੀ ਆ it'd be incredible if I could win Mr. World Canada, right? And then why not? Because there's so many people coming here now for filming. Like Ajay Devgan was just in Calgary for a film, and they were casting Canadian Indians. So I thought this would be a great step forward. So you went there? If I win this, it would just catapult me further, right? And now I won the People's Choice Award, the voting online, and then on my birthday, my birthday is Janmadin te main jitya. Oh, that's good. Sukhi ਹੁਣ ਕੀ ਕਰ ਰਹੇ ਨੇ? Sukhi ਹੁਣ ਇੰਡੀਆ ਦੇ ਵਿੱਚ ਆ ਉਹ ਬੰਬੇ ਨੂੰ ਗਈ ਸੀ. We're actually celebrity ambassadors for World Vision Canada. Okay. So she was on a charity tour with World Vision, and then she decided to stop by for like an extra week. Right. And then she got noticed by a couple casting directors and some producers from I don't know which production house. I think it's Karan Johar's production house. But she's in a movie now she's like a friend of Siddharth Malhotra's and Alia Bhatt's in this movie. So she's having a lot of fun. It's her first movie. She's like a side role, but she's still learning choreography. She's learning the dances. Then she's having a great time. How has fame changed your life? Honestly, it's been such an incredible experience because people get so happy when they meet us. Right. And it's nice to know that we can bring so much joy. Right. It hasn't really changed my life in like just how I feel personally, but I'm excited that I have the opportunity to now speak into so many people's lives. I love inspiring people. I love telling like we all have gifts in ourselves inside of ourselves, and I like to show people like everyone has something in them that the world needs to see. Right. And with this platform has been fun because ਅਸੀਂ ਤੁਰਦੇ ਸੀ Toronto ਦੇ ਵਿੱਚ and someone jumped out of their car and ran after me in Sukhi a few months ago. Okay. And we were like, oh, and they took photos, and it's fun. It's fun because people's lives, it brightens their day up, right? Right. And finally, what would be your message to the youngsters? My message to the youngsters, I mean, never give up. The thing is, not everything goes according to plan. Right. If you want something, go after it. I always say dream a big dream. The worst case scenario is you dream a small dream and it comes true. Okay. Right? So why not dream bigger? And I came from a small town. Nikka town, maybe it's 15,000, 18,000 people. Right. And I mean, we have this small town mentality, but the second you see it up here, it starts to follow. Right. And even in your body, even with everything, you see it up here and then it will follow in your real reality, right? So ਇੱਕ ਕ੍ਰਾਈਸਿਸ ਬਹੁਤ ਵੱਡਾ ਜਿਹੜਾ ਅਸੀਂ ਦੇਖ ਰਹੇ ਹਾਂ ਡਰੱਗਸ ਦਾ ਜਿਹੜਾ ਹਾਂਜੀ ਖਾਸ ਤੌਰ ਤੇ ਆਪਣੀ ਕਮਿਊਨਿਟੀ ਦੇ ਵਿੱਚ ਵੀ what would you say about that? I mean, I feel like that's a problem that there's deeper rooted, right? I mean, I think that people start drugs when they're missing something in life. Right. And for kids, I mean, it's an escape. Pehla thora ja escape, pata bhi nahi hunda sir de escape ya pehla sochde fun li asi kariye, right? But there's always an underlying problem or underlying reason why it's starting. And I think that's more like you have to go right down to the root, like the family, right? Your parents, how your parents raise you. Right. ਅਸੀਂ ਜਦੋਂ ਅਸੀਂ ਨਿੱਕੇ ਸੀ ਜਿੱਥੇ ਸਮੋਕ ਕਰਦੇ ਸੀ ਲੋਕ ਜੇ ਅਸੀਂ ਉਧਰ ਦੀ ਤੁਰ ਕੇ ਵੀ ਗਏ ਸੀ ਘਰ ਆ ਕੇ ਫਿਰ ਛਿੱਤਰ ਪਏ ਸੀ, right? Like ਜੇ ਉੱਥੇ because I mean it's your environment is stronger than your willpower. Right. If you're an amazing kid and you have great values and all this stuff, but you're around others in an environment where people are drinking and smoking and all that stuff, it's eventually going to take over. Right. So, I mean, it's a difficult thing to talk about because it's not just one reason, but I would say, you know, really think about what you want in life. I mean, you're ultimately, I mean, where do you want to end up in life? Right. Do you want to live
a supernatural life, or do you want to live a mediocre life and Right. settle for less? You're ultimately like ruining your own life. And I mean, it's everyone to their own, but I mean, yeah. You have to be out of it. Yeah, definitely. Thank you, Suki, and best wishes. Thank you very much.